हाँ जी दोस्तों, स्वागत है तुहाडा अपने चैनल पंजाब फैक्ट उत्ते। सो गल करांगे सुल्ताना डाकू दे बारे, ओ डाकू जिस ते बॉलीवुड तो लैके हॉलीवुड तक फिल्मां बनियां। सो कौन सी सुल्ताना डाकू, ये बारे आपां दस्सांगे तुहानू इस वीडियो दे विच। सो जिन्हां वीरां ने हजे तक चैनल सबसक्राइब नहीं किया वो जरूर कर लैण। सो करदे हां शुरू अज दी वीडियो। सो दोस्तों, जे अमीरां तों लुट्टिया माल गरीबां च वंडण दा जिक्र होवे तां सारिआं नूं 14वीं सदी के किरदार रॉबिन हुड की याद आती है। रॉबिन हुड अपने साथियों नाल काउंटी नॉटिंगम शायर के विच शेरवुड के जंगलों च रहिंदा हुंदा सी। पहला वह भी एक आम नागरिक सी, पर बाद विच एक पुलसीए ने उहदी जमीन उपर कब्जा कर लिया ते रॉबिन हुड डाके मारन लग पिया। रॉबिन हुड बारे बहुत कुछ लिखिया जा चुकिया है, फिर भी इस बारे शक है कि वह असल विच है भी सी जां एवें कहानी है। भारत विच उस वर्गा पात्र हुंदा सी सुल्ताना डाकू, जिन्हों 96 साल पहला 7 जुलाई 1924 नूं फांसी दित्ती गई सी। लोग उसनूं मुसलमान कहिंदे ने, जबकि इतिहासकारां मुताबक वह भातो भाईचारे नाल संबंधित सी जो एक हिंदू भाईचारा सी। सुल्ताना पहला छोटा मोटा चोर हुंदा सी, उर्दू के पहले जासूसी नावलिस्ट अते अपने समय के मशहूर पुलिस अफसर जफर उमर ने उसनू एक बार गिरफ्तार करके 5000 का इनाम भी हासिल किया सी। सुल्ताना डाकू उत्ते चोरी तो अलावा कतल का कोई इल्जाम ना होने कारण उसनू 4 महीने बामुशक्कत कैद सुनाई गई सी। जफर उमर ने इनाम की राशि अपने सिपाहियों अते स्थानक लोगों च बंटी सी। जफर दे कई जासूसी नावलों विच्चों एक नीली छतरी इहदा मुख पात्र सुल्ताना डाकू ही सी। सुल्ताना डाकू दा वारदात करन दा तरीका तुहानूं दसदे आं। रिहाई तों बाद सुल्ताना ने अपना दल मुड़ इकट्ठा कीता, उसनूं नजीबाबाद अते साहिनपुर विच सरगर्म लोकां नाल राबता कीता ते अपना खबरियां दा जाल बिछा के वारदातां करनियां शुरू कर दित्तियां। सुल्ताना हर डाके की ब्योतबंदी बड़े ध्यान नाल करदा ते सफल होके ही मुड़दा। उस बारे मशहूर शिकारी जिम कॉर्बिट ने भी अपने कई लेखां च लिखिया। जफर उमर मुताबक सुल्ताना डाकू अपने आउण बारे लोकां नूं पहला इतलाह भी दे दिंदा सी, जिणी कि कह के डाके मारदा सी। डाके दौरान खून बहाउण तों बचिया जांदा, पर जे कोई विरोध करदा ते सुल्ताना दे साथियों नूं मारन की कोशिश करदा तां खून बहाउण तों गुरेज भी नहीं कीता जांदा सी। उस बारे ये भी मशहूर है कि वह अपने शिकारां दे हथ दीआं 3 उंगलां भी वढ लैंदा सी। गरीब उहदी लंबी उम्र दीआं दुआवां करदे सन, वह लुटदा माल स्थानक गरीबां विच ही वंड दिंदा सी। सुल्ताना दा कहर कई साल जारी रहा। पहलां तां भारतीय पुलिस राहीं सुल्ताना दा इलाज करन की कोशिश की गई, पर सुल्ताना नूं मिलदी स्थानक मदद कारण वह फड़िया ना जा सकिया। आखिर अंग्रेजां ने सुल्ताना नूं दबोचण लई ब्रिटेन तों फ्रेडी यंग नां दा एक तजर्बेकार अंग्रेज अफसर सद्दिया। फ्रेडी यंग ने पहला सुल्ताना दे काम करन दे ढंग दा अध्ययन कीता। उहने उहनां घटनावां दा वेरवा भी इकट्ठा कीता जदों जदों सुल्ताना दे साथी पुलिस तों बच निकले सन। फ्रेडी तुरंत ही यह समझ गया कि सुल्ताना की सफलता का राज उहदे पुलिस महकमे तक फैले हुए खबरी सन, जो उस बारे पुलिस की हर गतिविधि की इतलाह सुल्ताना नूं पहुँचा दिंदे सन, जिस कारण सुल्ताना हर बार बच निकलदा सी। तां फ्रेडी ने सुल्ताना नूं गिरफ्तार करने लई योजना बनाई। सब तो पहला उसने पुलिस विच सुल्ताना दे खबरी मनोहर लाल की बदली दूर करवा दी कि फिर नजीबाबाद के बजुर्गों की मदद नाल सुल्ताना दे एक भरोसेमंद व्यक्ति मुंशी अब्दुल रजाक नूं अपने नाल गंढिया। मुंशी उपर सुल्ताना सब तो वधेरे भरोसा करता सी। सुल्ताना नजीबाबाद के नाल लगते जंगल कजली वन विच पनाह लैंदा सी। वह संघना जंगल जंगली जानवरों नाल भरिया होया सी, पर सुल्ताना नूं इहदे चप्पे चप्पे की खबर सी। सुल्ताना जंगल विच अजिही थां रहिंदा सी जिथे दिने भी सूरज न पहुंचे। सुल्ताना भेस बटाउण दा उस्ताद सी, पर उहदे पिंडे उपर बने कट दे निशान कारण कोई भी उसनूं पछाण सकदा सी। फ्रेडी यंग ने मुंशी अब्दुल रजाक की इतलाह की बुनियाद उपर सुल्ताना दुआले
ਚੌਤਰਫਾ ਘੇਰਾ ਕਸਤਾ। ਮੁਨਸ਼ੀ ਅਬਦੁਲ ਰਜ਼ਾਕ ਇੱਕ ਪਾਸੇ ਸੁਲਤਾਨਾ ਦੇ ਸੰਪਰਕ ਵਿੱਚ ਸੀ, ਦੂਜੇ ਪਾਸੇ ਉਹਦੀ ਸਾਰੀ ਖਬਰ ਫਰੈਂਡੀ ਯੰਗ ਨੂੰ ਪਹੁੰਚਾ ਰਿਹਾ ਸੀ। ਇੱਕ ਦਿਨ ਮੁਨਸ਼ੀ ਨੇ ਸੁਲਤਾਨਾ ਨੂੰ ਅਜਿਹੇ ਥਾਂ ਸੱਦਿਆ ਜਿੱਥੇ ਪੁਲਿਸ ਪਹਿਲਾਂ ਹੀ ਲੁਕੀ ਹੋਈ ਸੀ। ਸੁਲਤਾਨਾ ਜਿਵੇਂ ਹੀ ਮੁਨਸ਼ੀ ਦੇ ਜਾਲ ਵਿੱਚ ਆਇਆ ਤਾਂ ਸੈਮੂਅਲ ਪੇਰਿਸ ਨਾਂ ਦੇ ਇੱਕ ਗੋਰੇ ਅਫਸਰ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਉਸ ਨੂੰ ਕਾਬੂ ਕਰ ਲਿਆ। ਸੁਲਤਾਨਾ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਪੁਲਿਸ ਨੇ ਉਹਦੀ ਰਫਲ ਖੋਲੀ। ਹੁਣ ਸੁਲਤਾਨਾ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਹੌਲਦਾਰ ਨੇ ਉਹਦੇ ਪੈਰਾਂ 'ਤੇ ਰਾਈਫਲ ਦਾ ਬੱਟ ਮਾਰ ਕੇ ਉਹਨੂੰ ਡੇਗ ਦਿੱਤਾ। ਇਸ ਤਰ੍ਹਾਂ ਸੁਲਤਾਨਾ ਡਾਕੂ ਗ੍ਰਿਫਤਾਰ ਹੋ ਗਿਆ। ਆਪਰੇਸ਼ਨ ਨੂੰ ਫਰੈਂਡੀ ਯੰਗ ਨੂੰ ਬਾਅਦ ਵਿੱਚ ਤਰੱਕੀ ਦੇ ਕੇ ਭੋਪਾਲ ਦਾ IG ਬਣਾ ਦਿੱਤਾ ਗਿਆ ਸੀ। ਧੋਖੇ ਨਾਲ ਫੜਾਇਆ ਜਾਣੀ ਕਿ ਉਹਨੂੰ। ਫਰੈਡੀ ਸੁਲਤਾਨਾ ਨੂੰ ਆਗਰੇ ਦੀ ਜੇਲ੍ਹ ਲੈ ਕੇ ਆਇਆ ਜਿੱਥੇ ਉਸ ਨੂੰ ਅਤੇ 13 ਹੋਰ ਜਣਿਆਂ ਨੂੰ ਮੁਕੱਦਮੇ ਤੋਂ ਬਾਅਦ ਫਾਂਸੀ ਦਾ ਹੁਕਮ ਸੁਣਾਇਆ ਗਿਆ। ਸੁਲਤਾਨਾ ਦੇ ਬਹੁਤ ਸਾਰੇ ਸਾਥੀਆਂ ਨੂੰ ਉਮਰ ਕੈਦ ਅਤੇ ਕਾਲੇ ਪਾਣੀ ਦੀ ਸਜ਼ਾ ਸੁਣਾਈ ਗਈ। 7 ਜੁਲਾਈ 1924 ਨੂੰ ਸੁਲਤਾਨਾ ਨੂੰ ਫਾਂਸੀ ਦੇ ਦਿੱਤੀ ਗਈ ਪਰ ਉਹਦੇ ਚਰਚੇ ਹਾਲੇ ਤੱਕ ਕਾਇਮ ਨੇ। ਡਾਕੂ ਦੀ ਪੁਲਿਸ ਅਫਸਰ ਨਾਲ ਦੋਸਤੀ। ਸੁਲਤਾਨਾ ਅੰਗਰੇਜ਼ਾਂ ਨੂੰ ਬਹੁਤ ਨਫ਼ਰਤ ਕਰਦਾ ਸੀ। ਉਸ ਨੇ ਆਪਣੇ ਕੁੱਤੇ ਦਾ ਨਾਂ ਰਾਏ ਬਹਾਦਰ ਰੱਖਿਆ ਹੋਇਆ ਸੀ, ਜੋ ਉਪਾਧੀ ਅੰਗਰੇਜ਼ ਆਪਣੇ ਵਫ਼ਾਦਾਰ ਭਾਰਤੀਆਂ ਨੂੰ ਦਿੰਦੇ ਸਨ। ਸੁਲਤਾਨਾ ਦੇ ਘੋੜੇ ਦਾ ਨਾਂ ਚੇਤਕ ਸੀ। ਜਿਮ ਕੋਰਬਿਟ ਲਿਖਦਾ ਕਿ ਮੁਕੱਦਮੇ ਦੌਰਾਨ ਸੁਲਤਾਨਾ ਅਤੇ ਫਰੈਡੀ ਯੰਗ ਦੋਸਤ ਬਣ ਗਏ ਸਨ। ਫਰੈਡੀ ਨੇ ਉਹਦੀ ਮਾਫ਼ੀ ਦੀ ਅਪੀਲ ਤਿਆਰ ਕਰਨ ਵਿੱਚ ਵੀ ਮਦਦ ਕੀਤੀ ਪਰ ਉਹ ਖਾਰਜ ਹੋ ਗਈ। ਸੁਲਤਾਨਾ ਨੇ ਆਪਣੇ ਦੋਸਤ ਨੂੰ ਕਿਹਾ ਕਿ ਮੌਤ ਤੋਂ ਬਾਅਦ ਉਹਦੇ ਪੁੱਤਰ ਨੂੰ ਉੱਚ ਸਿੱਖਿਆ ਦਿਵਾਈ ਜਾਵੇ। ਫਰੈਡੀ ਨੇ ਆਪਣੇ ਦੋਸਤ ਦੀ ਇੱਛਾ ਦਾ ਸਨਮਾਨ ਕੀਤਾ ਅਤੇ ਉਹਦੇ ਪੁੱਤਰ ਨੂੰ ਪੜ੍ਹਾਈ ਲਈ ਇੰਗਲੈਂਡ ਭੇਜਿਆ ਗਿਆ। ਸਿੱਖਿਆ ਪੂਰੀ ਕਰਕੇ ਉਹ ਵਾਪਸ ਆਇਆ ਅਤੇ ICS ਦੀ ਪ੍ਰੀਖਿਆ ਪਾਸ ਕਰਕੇ ਵੱਡਾ ਪੁਲਿਸ ਅਫਸਰ ਬਣਿਆ ਅਤੇ ਇੰਸਪੈਕਟਰ ਜਨਰਲ ਦੇ ਅਹੁਦੇ ਤੋਂ ਰਿਟਾਇਰ ਹੋਇਆ। ਸੁਲਤਾਨਾ ਆਪਣੇ ਜੀਵਨ ਵਿੱਚ ਹੀ ਇੱਕ ਕਾਲਪਨਿਕ ਕਿਰਦਾਰ ਬਣ ਚੁੱਕਿਆ ਸੀ। ਲੁਕਾਈ ਉਸ ਨੂੰ ਪਿਆਰ ਕਰਦੀ ਸੀ। ਉਹਦੇ ਕਿਰਦਾਰ ਦੀਆਂ ਖੂਬੀਆਂ ਨੇ ਸਾਹਿਤਕਾਰਾਂ ਨੂੰ ਆਪਣੇ ਵੱਲ ਖਿੱਚਿਆ। ਸੁਲਤਾਨਾ ਡਾਕੂ ਬਾਰੇ ਹਾਲੀਵੁੱਡ, ਬਾਲੀਵੁੱਡ ਅਤੇ ਲੋਲੀਵੁੱਡ ਦੇ ਵਿੱਚ ਫਿਲਮਾਂ ਬਣੀਆਂ। ਹਾਲੀਵੁੱਡ ਵਿੱਚ ਉਸ ਬਾਰੇ ਬਣਨ ਵਾਲੀ ਫਿਲਮ ਦਾ ਨਾਂ ਸੀ ਦੀ ਲੌਂਗ ਡੈਵਲ, ਜਿਹਦੇ ਵਿੱਚ ਮੁੱਖ ਭੂਮਿਕਾ ਯੂਲ ਬਰੇਨਰ ਨੇ ਨਿਭਾਈ ਸੀ। ਪਾਕਿਸਤਾਨ ਵਿੱਚ ਉਸ ਬਾਰੇ 1975 ਦੇ ਵਿੱਚ ਇੱਕ ਪੰਜਾਬੀ ਫਿਲਮ ਬਣਾਈ ਗਈ ਸੀ ਜਿਸ ਵਿੱਚ ਸੁਲਤਾਨਾ ਦੇ ਕਿਰਦਾਰ ਜਿਹੜਾ ਸੀ ਇਹ ਸੁਧੀਰ ਨੇ ਨਿਭਾਇਆ ਸੀ। ਸੁਜੀਤ ਸਰਾਫ ਨੇ ਸੁਲਤਾਨਾ ਡਾਕੂ ਬਾਰੇ ਇੱਕ ਨਾਵਲ ਦ ਕਨਫੈਸ਼ਨ ਆਫ ਸੁਲਤਾਨਾ ਡਾਕੂ ਵੀ ਲਿਖਿਆ। ਭਾਰਤ ਵਿੱਚ ਸੁਲਤਾਨਾ ਡਾਕੂ ਬਾਰੇ ਜਿਹੜੀ ਫਿਲਮ ਬਣੀ ਉਸ ਵਿੱਚ ਮੁੱਖ ਭੂਮਿਕਾ ਪਹਿਲਵਾਨ ਦਾਰਾ ਸਿੰਘ ਨੇ ਨਿਭਾਈ ਸੀ। ਜੂਨਾਗੜ੍ਹ ਇੱਕ ਖੁਸ਼ਹਾਲ ਰਿਆਸਤ ਸੀ ਅਤੇ ਉਹਦੀ ਇਹੀ ਖੁਸ਼ਹਾਲੀ ਡਾਕੂਆਂ ਨੂੰ ਆਪਣੇ ਵੱਲ ਖਿੱਚਦੀ ਸੀ। ਪਾਕਿਸਤਾਨ ਬਣਨ ਤੋਂ ਪਹਿਲਾਂ ਜੂਨਾਗੜ੍ਹ ਦੇ ਜਿਨ੍ਹਾਂ ਦੋ ਡਾਕੂਆਂ ਨੇ ਨਾਮਣਾ ਖੱਟਿਆ ਉਹਨਾਂ ਵਿੱਚ ਹੀਰਾ ਝੀਨਾ ਅਤੇ ਭੂਪਤ ਡਾਕੂ ਦਾ ਨਾਂ ਵੀ ਸਭ ਤੋਂ ਉੱਪਰ ਆਉਂਦਾ। ਇਹਨਾਂ ਡਾਕੂਆਂ ਦੀਆਂ ਕਈ ਵਾਰਦਾਤਾਂ ਲੋਕ ਕਥਾਵਾਂ ਵਾਂਗ ਪ੍ਰਸਿੱਧ ਨੇ। ਭੂਪਤ ਡਾਕੂ ਪਾਕਿਸਤਾਨ ਬਣਨ ਤੋਂ ਬਾਅਦ ਪਾਕਿਸਤਾਨ ਆ ਗਿਆ ਜਿੱਥੇ 1952 ਵਿੱਚ ਉਹਨੂੰ 3 ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਭੂਪਤ ਡਾਕੂ ਨੇ ਭਾਰਤ ਵਿੱਚ ਸ਼ਿਵ ਰਾਸ਼ਟਰ ਵਿੱਚ ਲੁੱਟਮਾਰ ਅਤੇ ਕਤਲ ਕੀਤੇ ਸਨ। ਉਹਦੇ ਖਿਲਾਫ 200 ਤੋਂ ਵਧੇਰੇ ਕਤਲ ਅਤੇ ਡਾਕਿਆਂ ਦੇ ਇਲਜ਼ਾਮ ਸਨ। ਭਾਰਤੀ ਸਰਕਾਰ ਨੇ ਭੂਪਤ ਦੀ ਗ੍ਰਿਫਤਾਰੀ ਉੱਪਰ 50,000 ਰੁਪਏ ਇਨਾਮ ਵੀ ਰੱਖਿਆ ਹੋਇਆ ਸੀ। ਦਿਲਚਸਪ ਗੱਲ ਇਹ ਸੀ ਕਿ ਭਾਰਤ ਵਿੱਚ ਇੰਨੇ ਜੁਰਮਾਂ ਵਿੱਚ ਸ਼ਾਮਿਲ ਹੋਣ ਅਤੇ ਆਪਣੀ ਗ੍ਰਿਫਤਾਰੀ ਉੱਪਰ ਇੰਨੇ ਵੱਡੇ ਇਨਾਮ ਦੇ ਐਲਾਨ ਦੇ ਬਾਵਜੂਦ ਭੂਪਤ ਪਾਕਿਸਤਾਨ ਵਿੱਚ ਕਿਸੇ ਫੌਜਦਾਰੀ ਜੁਰਮ 'ਚ ਸ਼ਾਮਿਲ ਨਹੀਂ ਸੀ। ਇਸ ਲਈ ਉਹਨੂੰ ਬਿਨਾਂ ਪਰਮਿਟ ਪਾਕਿਸਤਾਨ ਵਿੱਚ ਦਾਖਲ ਹੋਣ ਅਤੇ ਬਿਨਾਂ ਲਾਇਸੈਂਸ ਦੇ ਹਥਿਆਰ ਰੱਖਣ ਦੇ ਇਲਜ਼ਾਮ 'ਚ ਗ੍ਰਿਫਤਾਰ ਕੀਤਾ ਗਿਆ। ਭਾਰਤ ਸਰਕਾਰ ਨੇ ਪਾਕਿਸਤਾਨ ਸਰਕਾਰ ਨਾਲ ਭੂਪਤ ਨੂੰ ਭਾਰਤ ਦੇ ਹਵਾਲੇ ਕਰਨ ਨੂੰ ਕਿਹਾ ਪਰ ਦੋਹਾਂ ਦੇਸ਼ਾਂ ਵਿੱਚ ਅਜਿਹਾ ਕੋਈ ਸਮਝੌਤਾ ਨਾ ਹੋਣ ਕਾਰਨ ਭੂਪਤ ਪਾਕਿਸਤਾਨ ਵਿੱਚ ਹੀ ਰਿਹਾ। ਮਾਮਲਾ ਇੰਨਾ ਅਹਿਮ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਆਪ ਆਪਣੇ ਪਾਕਿਸਤਾਨੀ ਹਮਰੁਤਬਾ ਮੁਹੰਮਦ ਅਲੀ ਬੋਗਰਾ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਸੀ। ਬੋਗਰਾ ਨੇ ਕਿਹਾ ਕਿ ਅਸੀਂ ਵੱਧ ਤੋਂ ਵੱਧ ਇਹ ਕਰ ਸਕਦੇ ਹਾਂ ਕਿ ਭੂਪਤ ਨੂੰ ਭਾਰਤੀ ਸਰਹੱਦ ਦੇ ਪਾਰ ਧੱਕ ਦਈਏ ਜਿੱਥੋਂ ਭਾਰਤੀ ਪੁਲਿਸ ਉਹਨੂੰ ਫੜ ਲਵੇ। ਲੇਕਿਨ ਇਹ ਖਬਰ ਪ੍ਰੈਸ ਵਿੱਚ ਲੀਕ ਹੋ ਗਈ ਅਤੇ ਪਾਕਿਸਤਾਨ ਆਪਣੀ ਪੇਸ਼ਕਸ਼ ਤੋਂ ਪਿੱਛੇ ਹਟ ਗਿਆ। ਭੂਪਤ ਨੇ 1 ਸਾਲ ਬਾਅਦ ਰਿਹਾਈ ਤੋਂ ਬਾਅਦ ਇਸਲਾਮ ਧਰਮ ਅਪਣਾ ਲਿਆ ਅਤੇ ਆਪਣਾ ਨਾਂ ਅਮੀਨ ਯੂਸਫ ਰੱਖ ਲਿਆ। ਉਸ ਨੇ ਇੱਕ ਮੁਸਲਮਾਨ ਔਰਤ ਹਮੀਦਾ ਬਾਨੋ ਨਾਲ
ਵਿਆਹ ਕਰ ਲਿਆ, ਜਿਸ ਤੋਂ ਉਹਦੇ 3 ਬੇਟੇ ਤੇ 4 ਬੇਟੀਆਂ ਨੇ ਜਨਮ ਲਿਆ। ਅਮੀਨ ਯੂਸਫ ਨੇ ਕਰਾਚੀ ਵਿੱਚ ਦੁੱਧ ਦਾ ਕਾਰੋਬਾਰ ਸ਼ੁਰੂ ਕਰ ਲਿਆ। ਤਾਂ ਅਮੀਨ ਯੂਸਫ ਨੇ ਜੇਲ੍ਹ ਵਿੱਚ ਆਪਣੀ ਕਹਾਣੀ ਕਾਲੂ ਵਨਕ ਨਾਂ ਦੇ ਇੱਕ ਸਾਥੀ ਨੂੰ ਲਿਖਵਾਈ, ਜਿਹਦਾ ਬਾਅਦ ਵਿੱਚ ਉਰਦੂ ਅਨੁਵਾਦ ਵੀ ਛਪਿਆ। ਆਖਰ ਅਮੀਨ ਯੂਸਫ ਦੀ 28 ਸਤੰਬਰ 1996 ਨੂੰ ਕਰਾਚੀ ਵਿੱਚ ਹੀ ਮੌਤ ਹੋ ਗਈ। ਹੁਣ ਉਹ ਕਰਾਚੀ ਦੇ ਕਬਰਸਤਾਨ 'ਚ ਦਫ਼ਨ ਹੈ। ਹੁਣ ਗੱਲ ਕਰਦੇ ਹਾਂ ਮੁਹੰਮਦ ਖਾਨ ਡਾਕੂ ਦੇ ਬਾਰੇ। 1960 ਦੇ ਦਹਾਕੇ ਦੌਰਾਨ ਪੰਜਾਬ ਵਿੱਚ ਇੱਕ ਹੋਰ ਡਾਕੂ ਮੁਹੰਮਦ ਖਾਨ ਨੇ ਪ੍ਰਸਿੱਧੀ ਹਾਸਲ ਕੀਤੀ। ਉਹ ਫੌਜ ਵਿੱਚ ਹੌਲਦਾਰ ਸੀ, ਪਰ ਜਦੋਂ ਉਹਦੇ ਭਾਈਚਾਰੇ ਦੇ ਇੱਕ ਝਗੜੇ ਵਿੱਚ ਉਹਦੇ ਭਰਾ ਦਾ ਕਤਲ ਕਰ ਦਿੱਤਾ ਗਿਆ ਤਾਂ ਉਹਨੇ ਬਦਲਾ ਲੈਣ ਲਈ ਆਪਣੇ ਵਿਰੋਧੀਆਂ ਦੇ ਕਤਲ ਕਰਤੇ ਅਤੇ ਉਹ ਫਰਾਰ ਹੋ ਗਿਆ। ਪੁਲਿਸ ਨੇ ਉਹਨੂੰ ਇਸ਼ਤਿਹਾਰੀ ਮੁਜਰਮ ਕਰਾਰ ਦੇ ਦਿੱਤਾ। ਹੁਣ ਵਿਰੋਧੀਆਂ ਨੇ ਉਹਦੇ ਅਤੇ ਇੱਕ ਹੋਰ ਭਰਾ ਦਾ ਕਤਲ ਕਰਤਾ, ਜਿਸ ਤੋਂ ਬਾਅਦ ਮੁਹੰਮਦ ਖਾਨ ਬਦਲੇ ਦੀ ਅੱਗ ਵਿੱਚ ਅੰਨਾ ਹੋ ਗਿਆ ਅਤੇ ਉਹਨੇ ਆਪਣੀ ਟੋਲੀ ਬਣਾ ਕੇ ਆਪਣੇ ਵਿਰੋਧੀਆਂ ਨੂੰ ਇੱਕ ਇੱਕ ਕਰਕੇ ਮਾਰਨਾ ਸ਼ੁਰੂ ਕਰਤਾ। ਸਾਲ 1965 ਦੀਆਂ ਰਾਸ਼ਟਰਪਤੀ ਚੋਣਾਂ ਵਿੱਚ ਉਹਨੇ ਆਪਣੇ ਇਲਾਕੇ ਦੇ ਸਾਰੇ BD ਮੈਂਬਰਾਂ ਅਤੇ ਚੇਅਰਮੈਨ ਦੇ ਵੋਟ ਰਾਸ਼ਟਰਪਤੀ ਅਯੂਬ ਖਾਨ ਨੂੰ ਪੁਆਏ। ਤਾਂ 12 ਸਤੰਬਰ 1968 ਨੂੰ ਮੁਹੰਮਦ ਖਾਨ ਟਰਨਾਲ ਨੂੰ 4 ਵਾਰ ਸਜ਼ਾਏ ਮੌਤ ਅਤੇ 149 ਸਾਲ ਦੀ ਬਾਹ ਮੁਸ਼ਕਤ ਕੈਦ ਸੁਣਾਈ ਗਈ। ਜਦੋਂ ਹਾਈ ਕੋਰਟ ਵਿੱਚ ਉਹਨੇ ਇਸ ਖਿਲਾਫ਼ ਅਪੀਲ ਕੀਤੀ ਤਾਂ ਆਪਣਾ ਮੁਕੱਦਮਾ ਆਪ ਹੀ ਲੜਿਆ ਉਹਨੇ। ਉਸ ਨੇ ਹਾਈ ਕੋਰਟ ਵਿੱਚ ਸਾਬਤ ਕਰਤਾ ਕਿ ਜਾਂਚ ਅਫਸਰ ਨੂੰ ਉਸ ਨਾਲ ਨਿੱਜੀ ਦੁਸ਼ਮਣੀ ਹੈ ਅਤੇ ਉਹਦੇ ਸਾਰੇ ਇਲਜ਼ਾਮ ਮਨ ਘੜਤ ਨੇ। ਉਹ ਅਦਾਲਤ ਵਿੱਚੋਂ ਇਹ ਕਹਿੰਦਾ ਹੋਇਆ ਬਾਹਰ ਆਇਆ ਕਿ ਮੇਰੀ ਤਕਦੀਰ ਵਿੱਚ ਜੋ ਲਿਖਿਆ ਉਹ ਤਾਂ ਮੈਂ ਜ਼ਰੂਰ ਸੁਣਾਂਗਾ, ਪਰ ਮੈਨੂੰ ਤਸੱਲੀ ਹੈ ਕਿ ਅਦਾਲਤ ਨੇ ਮੈਨੂੰ ਸੁਣਿਆ। ਹਾਈ ਕੋਰਟ ਨੇ ਮੁਹੰਮਦ ਖਾਨ ਨੂੰ ਮੌਤ ਦੀਆਂ 2 ਸਜ਼ਾਵਾਂ ਤੋਂ ਬਰੀ ਕਰਤਾ, ਜਦਕਿ 2 ਦੀ ਸਜ਼ਾ ਕਾਇਮ ਰੱਖੀ। 8 ਜਨਵਰੀ 1976 ਨੂੰ ਉਹਨੂੰ ਫਾਂਸੀ ਦੇਣ ਦਾ ਹੁਕਮ ਜਾਰੀ ਕੀਤਾ ਗਿਆ, ਪਰ ਸਜ਼ਾ ਤੋਂ ਸਿਰਫ 5 ਘੰਟੇ ਪਹਿਲਾਂ ਹਾਈ ਕੋਰਟ ਨੇ ਸਜ਼ਾ ਉੱਪਰ ਰੋਕ ਲਾ ਦਿੱਤੀ। ਸਾਲ 1978 ਵਿੱਚ ਉਹਦੀ ਸਜ਼ਾਏ ਮੌਤ ਉਮਰ ਕੈਦ ਵਿੱਚ ਤਬਦੀਲ ਕਰ ਦਿੱਤੀ ਗਈ ਅਤੇ ਬੇਨਜ਼ੀਰ ਭੁੱਟੋ ਦੀ ਸਰਕਾਰ ਦੇ ਦੌਰ ਵਿੱਚ 60 ਸਾਲ ਤੋਂ ਵੱਡੀ ਉਮਰ ਦੇ ਕੈਦੀਆਂ ਦੀ ਸਜ਼ਾ ਮਾਫ਼ੀ ਦੇ ਐਲਾਨ ਤੋਂ ਬਾਅਦ ਇਹ ਤਲਿਸਮੀ ਕਿਰਦਾਰ ਰਿਹਾ ਹੋ ਗਿਆ। ਆਖਰ 29 ਸਤੰਬਰ 1995 ਨੂੰ ਉਹ ਇਸ ਦੁਨੀਆਂ ਨੂੰ ਅਲਵਿਦਾ ਕਹਿ ਗਿਆ। ਹੁਣ ਉਹ ਆਪਣੇ ਜੱਦੀ ਪਿੰਡ ਢੋਕ ਮਸਾਇਬ ਤਹਿਸੀਲ ਤਿਲਾ ਗੰਗ ਜ਼ਿਲ੍ਹਾ ਚਕਵਾਲ ਪਾਕਿਸਤਾਨ 'ਚ ਦਫ਼ਨ ਹੈ। ਮੁਹੰਮਦ ਖਾਨ ਦੀ ਜ਼ਿੰਦਗੀ ਦੀਆਂ ਘਟਨਾਵਾਂ ਬਾਰੇ ਨਿਰਦੇਸ਼ਕ ਕੈਫੀ ਨੇ ਇੱਕ ਪੰਜਾਬੀ ਫਿਲਮ ਬਣਾਈ। ਫਿਲਮ 'ਚ ਮੁਹੰਮਦ ਖਾਨ ਦਾ ਕਿਰਦਾਰ ਸੁਲਤਾਨ ਰਾਹੀ ਨੇ ਨਿਭਾਇਆ, ਹਾਲਾਂਕਿ ਫਿਲਮ ਕਮਜ਼ੋਰ ਕਹਾਣੀ ਕਾਰਨ ਜ਼ਿਆਦਾ ਕਾਰੋਬਾਰ ਨਹੀਂ ਕਰ ਸਕੀ। ਸੋ ਦੋਸਤੋ, ਇਹ ਸੀ ਵੀਡੀਓ ਅੱਜ ਦੀ। ਸੋ ਮਿਲਦੇ ਹਾਂ ਅਗਲੀ ਦਿਲਚਸਪ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਉਹ ਆ ਗਿਆ ਸਤਿ ਸ਼੍ਰੀ ਅਕਾਲ।